ਇਹਦੇ ਅੰਦਰ ਡਾਕਟਰ ਮੈਡਮ ਨੇ ਜਿਹੜੇ ਹਰ ਸਮੇਂ ਬੱਚਿਆਂ ਦੀ ਸਹੂਲਤ ਵਾਸਤੇ ਇੱਥੇ ਮੌਜੂਦ ਨੇ। ਜੇਕਰ ਤੁਹਾਨੂੰ ਕੋਈ ਐਮਰਜੈਂਸੀ ਹੈ ਤਾਂ ਮੈਡਮ ਹਮੇਸ਼ਾ ਹਾਜ਼ਰ ਰਹਿੰਦੀ। ਕੋਈ ਟੈਂਪਰੇਚਰ ਦੇਖਦੇ ਨੇ, ਆਕਸੀਮੀਟਰ ਕਿਹਾ, ਇਹਦੇ ਆਈਸੋਲੇਸ਼ਨ ਰੂਮ ਹੈ, ਇਹਦੇ ਅੰਦਰ ਬੈਡ ਲਗਾਏ ਗਏ ਨੇ। ਜੇ ਕਿਸੇ ਬੱਚੇ ਨੂੰ ਕੋਈ ਐਮਰਜੈਂਸੀ ਹੈ ਤਾਂ ਉਸਦਾ ਟ੍ਰੀਟਮੈਂਟ, ਮਤਲਬ ਇੱਥੇ ਜਿਹੜਾ ਉਸਨੂੰ ਅਲੱਗ ਆਈਸੋਲੇਟ ਕਰਕੇ ਰੱਖਿਆ ਜਾ ਸਕਦਾ। ਕੋਰੀਡੋਰ ਹੈ, ਇਹਦੇ 'ਚ ਦੇਖੋ ਬੱਚਿਆਂ ਦਾ, ਬੱਚਿਆਂ ਦੇ ਰਿਲੇਟਿਵ ਬਾਹਰ ਹੀ ਮੈਂਟੇਨ ਕਰਨ ਵਾਸਤੇ ਨਿਸ਼ਾਨ ਲਗਾਏ ਗਏ ਨੇ। ਅੱਗੇ ਟੈਪਸ ਲੱਗੀਆਂ ਹੋਈਆਂ ਨੇ, ਬੱਚੇ ਜਿਹੜੇ ਨੇ ਉਹ ਬਿਨਾਂ ਹੱਥ ਲਗਾਏ ਪਾਣੀ ਪੀ ਸਕਦੇ ਨੇ। ਤੁਸੀਂ ਦੇਖ ਸਕਦੇ ਹੋ ਦੇਖੋ ਪੈਰ ਨਾਲ ਇਸਨੂੰ ਪ੍ਰੈਸ ਕਰਾਂਗੇ, ਬੱਚੇ ਟੱਚ ਹੋ ਸਕਦੇ ਆ, ਪਾਣੀ ਪੀ ਸਕਦੇ। ਇਹਦੇ ਅੰਦਰ ਸੈਂਸਰ ਲੱਗਿਆ, ਆਪਣੇ ਜਿਹੜੇ ਹੱਥ ਨੇ ਉਹ ਸਾਫ਼ ਕਰ ਸਕਦੇ ਨੇ। ਮਸ਼ੀਨ ਹੈ ਇਸ ਦੁਆਰਾ ਵੀ ਕਲਾਸ ਜਿਹੜੀ ਆ ਉਹ ਸੈਨੀਟਾਈਜ਼ ਕੀਤੀ ਜਾਂਦੀ ਹੈ। ਕਲਾਸ ਦੇ ਅੰਦਰ ਦੇਖੋ, ਸਭ ਤੋਂ ਪਹਿਲਾਂ ਤੁਸੀਂ ਦੇਖੋ ਕਿ ਇੱਥੇ ਇਹ ਸੈਨੀਟਾਈਜ਼ਰ ਪਿਆ, ਕੋਈ ਵੀ ਇਸਨੇ ਇਸਤੇਮਾਲ ਕਰ ਸਕਦਾ। ਅਤੇ ਸਮਾਰਟ ਬੋਰਡ ਹੈ, ਸਮਾਰਟ ਬੋਰਡ ਦੁਆਰਾ ਜਿਹੜੇ ਸਰ ਨੇ ਕਲਾਸ ਲੈ ਰਹੇ ਨੇ। ਅਤੇ ਉਸ ਤੋਂ ਇਲਾਵਾ ਤੁਸੀਂ ਦੇਖੋ ਕਲਾਸ ਦੇ ਵਿੱਚ ਡਿਸਟੈਂਸ ਮੈਨਟੇਨ ਕਰਨ ਵਾਸਤੇ ਕੁਰਸੀਆਂ ਜਿਹੜੀਆਂ ਨੇ ਉਹ ਦੂਰ ਦੂਰ ਲਗਾਈਆਂ ਗਈਆਂ, ਠੀਕ ਹੈ। ਸੇਫਟੀ ਦੀ ਜਿਹੜੀ ਦੂਰੀ ਆ ਉਹ ਰੱਖੀ ਗਈ ਹੈ ਤਾਂ ਜੋ ਵਿਦਿਆਰਥੀਆਂ ਨੂੰ ਕੋਈ ਵੀ ਦਿੱਕਤ ਆ ਨਾ, ਠੀਕ ਹੈ। ਸਮਾਰਟ ਬੋਰਡ ਦੁਆਰਾ ਪੜ੍ਹਾਇਆ ਜਾਂਦਾ, ਔਨਲਾਈਨ ਕਲਾਸ ਚੱਲਦੀ ਹੈ। ਅੰਗਰੇਜ਼ੀ ਵਿਸ਼ੇ ਦੀ ਵੀ ਸਮਾਰਟ ਬੋਰਡ ਦੁਆਰਾ ਔਨਲਾਈਨ ਪੜ੍ਹਾਈ ਕਰਾਈ ਜਾ ਰਹੀ ਹੈ। ਕੋਰੋਨਾ ਵਾਇਰਸ ਦੇ ਚੱਲਦਿਆਂ ਡੇਂਗੂ ਦਾ ਖਤਰਾ ਵੀ ਮੰਡਰਾ ਰਿਹਾ ਹੈ। ਇਸੇ ਨੂੰ ਦੇਖਦੇ ਹੋਏ ਸਕੂਲ ਵਿੱਚ ਡੇਂਗੂ ਦੀ ਰੋਕਥਾਮ ਵਾਸਤੇ ਵੀ ਸਪਰੇਅ ਕੀਤਾ ਜਾ ਰਿਹਾ ਹੈ।